ਬੇਸਿਕ ਦੋ ਇੰਗਰੀਡੀਐਂਟਸ ਤੋਂ ਅਣਗਿਣਤ ਫਲੇਵਰ, ਘਰ ਬੈਠੇ ਬਾਜ਼ਾਰ ਤੋਂ ਵੀ ਵਧੀਆ ਆਈਸਕ੍ਰੀਮ। ਆਓ ਵੇਖੀਏ ਕਿਸ ਤਰ੍ਹਾਂ ਬਣਦੀ ਹੈ। ਇਸ ਲਈ ਮੈਂ 500 ml ਵਿਪਿੰਗ ਕਰੀਮ ਨੂੰ ਅੱਛੇ ਨਾਲ ਵਿਪ ਕਰ ਲਿਆ। ਜਦ ਸਾਡੀ ਕਰੀਮ ਅੱਛੇ ਨਾਲ ਵਿਪ ਹੋ ਜਾਏ ਤੇ ਸਟਿਫ ਪੀਕਸ ਬਣ ਜਾਣ, ਇਸ ਵਿੱਚ ਇੱਕ ਕੈਨ ਕੰਡੈਂਸਡ ਮਿਲਕ ਦਾ यानी कि 400 ml कंडेंस मिल्क ऐड करके अच्छे नाल मिक्स कर दो। ਇਹ ਮਿਕਸਚਰ ਸਾਡਾ ਆਈਸਕ੍ਰੀਮ ਦਾ ਬੇਸ ਹੈ। ਇਸ ਬੇਸ ਤੋਂ ਤੁਸੀਂ ਜਿੰਨੇ ਚਾਹੋ ਉਨੇ ਫਲੇਵਰਸ ਬਣਾ ਸਕਦੇ ਹੋ। ਇਸ ਵਿੱਚ ਐਕਸਟਰਾ ਸ਼ੂਗਰ ਐਡ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਮਿਕਸਚਰ ਨੂੰ ਮੈਂ 5 ਹਿੱਸਿਆਂ 'ਚ ਡਿਵਾਈਡ ਕਰ ਲਿਆ। ਮੈਂਗੋ ਫਲੇਵਰ ਆਈਸਕ੍ਰੀਮ ਲਈ ਮੈਂ ਪਹਿਲੇ ਹਿੱਸੇ ਵਿੱਚ 1 ਕੱਪ ਮੈਂਗੋ ਪਿਊਰੀ ਐਡ ਕਰਕੇ ਅੱਛੇ ਨਾਲ ਮਿਕਸ ਕਰ ਲਾਂਗੀ। ਤੁਸੀਂ ਚਾਹੋ ਤਾਂ ਮੈਂਗੋ ਦੇ ਛੋਟੇ-ਛੋਟੇ ਪੀਸਸ ਕੱਟ ਕੇ ਇਸ ਪਿਊਰੀ ਦੇ ਨਾਲ ਉਹਨੂੰ ਵੀ ਐਡ ਕਰ ਸਕਦੇ ਹੋ। ਉਸ ਫਲੇਵਰ ਆਈਸਕ੍ਰੀਮ ਲਈ ਮੈਂ ਆਈਸਕ੍ਰੀਮ ਬੇਸ ਵਿੱਚ ਅੱਧਾ ਕੱਪ ਰੋਜ਼ ਸਿਰਪ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਰੂਹ ਅਫਜ਼ਾ ਵੀ ਐਡ ਕਰ ਸਕਦੇ ਹੋ। ਇਸ ਨੂੰ ਅੱਛੇ ਨਾਲ ਮਿਕਸ ਕਰ ਲਓ। क्रम्बल आइसक्रीम ਲਈ मैं आइसक्रीम बेस ਵਿੱਚ ਅੱਧਾ ਚਮਚ ਵਨੀਲਾ ਐਸੈਂਸ ਤੇ ਅੱਧਾ ਕੱਪ ओरियो बिस्किट्स ਨੂੰ ਹਲਕਾ ਜਿਹਾ ਕ੍ਰਸ਼ ਕਰਕੇ ਉਸ ਨੂੰ ਐਡ ਕਰ ਰਹੀ ਹਾਂ। ਇਸ ਨੂੰ ਅੱਛੇ ਨਾਲ ਮਿਕਸ ਕਰ ਲਓ। ਮਿੰਟ ਚੋਕੋ ਚਿਪ ਆਈਸਕ੍ਰੀਮ ਲਈ ਮੈਂ ਆਈਸਕ੍ਰੀਮ ਬੇਸ ਵਿੱਚ ਇੱਕ ਵੱਡਾ ਚਮਚ ਮਿੰਟ ਕੈਂਡੀਜ਼ ਨੂੰ ਕ੍ਰਸ਼ ਕਰਕੇ ਐਡ ਕੀਤਾ ਹੈ। मैं पोलो मिंट यूज कर रही हूँ, तुसी कोई भी मिंट कैंडी ऐड कर सकते हो। इस विच बारीक कटिया होया पुदीना 1/4 कप ते 1/4 कप ही चोको चिप ऐड करके अच्छे नाल मिक्स कर लो। हुण इस विच हल्का जिहा फूड कलरिंग एजेंट ग्रीन कलर दा ऐड कर लो ताकि आइसक्रीम होर अट्रैक्टिव लगे। तुसी चाहो तां इह स्टेप मिस भी कर सकते हो। चॉकलेट आइसक्रीम ਲਈ ਮੈਂ ਆਈਸਕ੍ਰੀਮ ਬੇਸ ਵਿੱਚ 1 ਕੱਪ ਮੈਲਟਡ ਚਾਕਲੇਟ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਚਾਕਲੇਟ ਸਿਰਪ ਜਾਂ ਨਿਊਟੈਲਾ ਵੀ ਐਡ ਕਰ ਸਕਦੇ ਹੋ। अच्छे नाल मिक्स करके इस विच आधा कप चॉकलेट चिप्स ऐड कर लो। ਆਈਸਕ੍ਰੀਮ ਨੂੰ ਉੱਪਰੋਂ ਦੀ ਚੋਕੋ ਚਿਪ ਨਾਲ ਡੈਕੋਰੇਟ ਕਰ ਲਓ। ਸਾਡੀ ਆਈਸਕ੍ਰੀਮ ਰੈਡੀ ਹੈ। ਆਈਸਕ੍ਰੀਮ ਨੂੰ ਅੱਛੇ ਨਾਲ ਕਵਰ ਕਰਕੇ ਇਸ ਨੂੰ ਓਵਰਨਾਈਟ ਰੈਫਰੀਜਰੇਟ ਕਰੋ ਤੇ ਨੈਕਸਟ ਡੇ ਆਪਣੀ ਫੈਮਿਲੀ ਨਾਲ ਇੰਜੋਏ ਕਰੋ। ਮੈਂ ਡਾਕਟਰ ਰਮਨੀਤ ਤੁਹਾਡੇ ਲਈ ਇਹੋ ਜਿਹੀਆਂ ਇਨੋਵੇਟਿਵ, ਸਿੰਪਲ ਤੇ ਈਜ਼ੀ ਰੈਸਿਪੀਜ਼ ਲਿਆਉਂਦੀ ਰਵਾਂਗੀ। So like, share and subscribe my channel and please don't forget to press the bell icon.